अस्सलाम वालेकुम जी। अज असी मेरे भरावो अज मैं आया, मेरा बहुत ही प्यारा सबसक्राइबर है, दोस्त भी है, बेटा भी है, भाई भी है, क्योंकि दोस्त नाल भरावां नाल सारे रिश्ते ही होंगे ने। तो मेरे वीरो सारे रिश्ते ही अपने मुहब्बत के रिश्ते ने। अल्लाह पाक तुहानू सलामत रखे जिथे भी जे देश जे अगर अपने देश जे किसी के देश जे अल्लाह तुहाडियां ठंडियां हवावां तुहाडे रहन वाले तुहाडे सजना पावन। चलो जी अज असी पूरम भाई ने साडे जिहड़े कि स्पेन दे विच रहिंदे ने, असी अज उहनां दी फरमाइश दे उत्ते आए कि वह भावें बाहर ही बैठे हुए हैं मगर फिर भी उन्होंने शौक जोड़ा है वो इतने जिंदा है और किस तरह जिंदा है और की शौक रखा हो अज भाई ने गुर भाई ने थोड़े असी शौक विखावे। तो यह सामने उन्होंने डेरा है जी। तो माशाल्लाह अगर तुम्हें चैनल को सबसक्राइब नहीं किया तो सबसक्राइब भी कर लवो, तो बेल आइकन का प्रेस जरा बटन जरूर कर दिया करो ताकि वीडियो की जी नोटिफिकेशन है वो थोड़े तक पहुँच सके। तो चलो जी अज जरा माशाल्लाह तुम विखाने वीडियो तो तुम काफ़ी देखिया ने, तो यह भी वीडियो जरा वेख के तुम दसो तो कमेंट दसिया जे कि गुरु भाई का भी शौक कैसा है। अगर थोड़े को भी इस तरह का कोई शौक है तो बाबा नवाज मुहब्बत रुकया जे इंशाल्लाह हर वक्त दिन हो रात हो खिदमत वास्ते जनाब बाबा हाजिर है। तो चलो लो जी ए माशाल्लाह जड़ा है वह सामने खुरम भाई का जड़ा है फार्म है और माशाल्लाह तुहानू जिहड़ा है ना उन्होंने जानवर भी असी विखावे, जानवर भी जनाब असी तुहानू विखाने आ। ते ए वेखो सब नालों पहले तो यह बोर्ड लग्या होया जी गाजी हॉर्स फार्म। तो जनाब यह सारी जगह जिहड़ी हैगी है माशाल्लाह खुरम भाई दी है। तो इधरों भी आओ इधरों भी तुहानू मैं दिखाने आ, यानी कि यह सारा उन्होंने बड़ा अच्छा जिहड़ा वो निज़ाम जिहड़ा वो शुरू किया होया है। माशाल्लाह दरख्त दरुख्त भी लाए ने, जिहड़ा बगीचा बनाया होया खूबसूरत। तो यह देखो माशाल्लाह उन्हां दा लिखा होया गाजी हॉर्स रेस। तो जनाब रेस मैदान उत्ते उन्होंने लिखा इस आली जरफ शिकारी ते साडा आम शिकार, यह सारा पंजाबी दी उन्होंने कुछ लिखा होया उपर इबारत लिखी है। तो जनाब यह माशाल्लाह देखो काफ़ी शौकीन बंदे है ने और अल्लाह पाक उन्होंने इन्दे विच कामयाब करे और उन्होंने शौक जड़ा है वह ता कयामत इंशाल्लाह वो जिंदा रहे नसल दर नसल चले, क्योंकि जनाब ये शौक जड़ा है ये शौक नबियां पैगंबरां वाला शौक है, ये आम शौक नहीं है। तो जनाब इस तरह ही जड़ा है ये शौक इन्हों का जिंदा रहे। यह देखो उन्होंने शेर शूर भी उत्ते लाए हुए जे, तो एक छोटा जहा उन्होंने वो बनाया जानवरों वास्ते। तो जनाब इवें असी चलांगे इवें चलते जाइए, यह सारा जिहड़ा है ये खुरम भाई ने जगह बनाई हुई है। और साढ़े कई दोस्त मैनू कहंदे सी जी असी जानवर रखीए मगर असी रखीए किवें, यानी किस चीज़ किस तरह असी जंगले वगैरह बनाने ने। तो लो जी जनाब असी तुहानू जंगले बने बनाए विखा देने आ, शैड भी विखा देने आ कि किस तरह लोगों ने अपने जानवर जिहड़े ने वो रखे हुए ने, ताकि तुहानू आइडिया हो जाए। यह देखो सामने जिहड़े हैगे ने वो शैड उन्होंने बनाए ने शैड जी। अगर तुसी जानवर रखना चाहते तो तुसी इस तरह के शैड भी बना सकते जी। यह देखो यह शैड सारे बने हुए हैं घोड़ियां वास्ते बने हुए हैं जानवर वास्ते बने ने, ये तुसी अपने इस्तेमाल दे विच इस तरह जगर तुसी बनाओगे तो तुसी आपदे इस्तेमाल दे विच बना सकते जी। यह सारी जिहड़ी जगह बनाई हुई है उन्होंने जानवर वास्ते बनाई है। इस तरह परे परे देखो शेड हवादार निज़ाम भी उन्होंने बनाया होया। और थोड़ा जहा अगे चलो तो यह उन्होंने जड़ा है ना खसूसी तौर के उत्ते जानवर वास्ते घोड़िया वास्ते उन्होंने जगह बनाई हुई है। यह देखो यह जनाब घोड़िया वास्ते उन्होंने सारी जगह जी उन्होंने फार्म बनाया हुआ घोड़िया का, इतने उन्होंने काफ़ी घोड़े रखे हुए हैं और मजीद उन्होंने जोड़ा है वह घोड़े होर भी रखने का शौक है, मगर फिलहाल तो जड़े है वो है माशाल्लाह स्पेन दे विच ने और मैनू कहंदे रहिंदे ने बाबा जी साडे मेरे वास्ते भी कोई घोड़ी अच्छी जी तलाश करो। तो इंशाल्लाह ताला उन्हां वास्ते भी जी घोड़ी अच्छी तलाश करांगे, तलाश जारी है। तो यह सारा जिहड़ा है जो तुहानू दिखाण दा मकसद ये है कि असी शौक दे विच जिहड़े है ने, अगर तुसी माशाल्लाह शौक करदे पाए तो तुसी इस शौक दे विच कल्ले नहीं, तुहाडे नाल भी कई दोस्त जिहड़े ने साडे भरा इस सफर दे विच हम सफर ने। तो शौक
ਤੁਹਾਡੇ ਇਕੱਲਿਆਂ ਦਾ ਨਹੀਂ ਸ਼ੌਕ ਹੈਗਾ, ਹੋਰ ਵੀ ਸ਼ੌਕੀਨ ਹੈਗੇ ਨੇ, ਤਾਂ ਤੁਹਾਨੂੰ ਪਤਾ ਫਿਰ ਜਦੋਂ ਸ਼ੌਕੀਨ ਨਾਲ ਰਲ ਜਾਵੇ ਤਾਂ ਇੱਕ ਕਾਫਲਾ ਜਿਹੜਾ ਬਣ ਹੀ ਜਾਂਦਾ। ਅਤੇ ਇਹ ਮਾਸ਼ਾਅੱਲਾ ਜੀ ਖੁਰਮ ਭਾਈ ਦਾ ਜਿਹੜਾ ਹੈਗਾ ਨਾ, ਇਹ ਘੋੜਾ ਇਹ ਦੇਖੋ ਇੱਕ ਹੈਗਾ ਜੇ, ਅਤੇ ਇੱਕ ਘੋੜੀ ਇਹ ਹੈਗੀ ਜੇ। ਅਤੇ ਜਨਾਬ ਅਸਲਾਮ ਵਾਲੇਕੁਮ ਵੀਰ ਜੀ, ਪਹਿਲਾਂ ਤਾਂ ਤੁਸੀਂ ਬਿਸਮਿਲ੍ਲਾ ਕਰਕੇ ਆਪਣਾ ਨਾਂ ਦੱਸੋ, ਤੁਹਾਡਾ ਨਾਮ ਕੀ ਹੈ? ਚੌਧਰੀ। ਤੁਸੀਂ ਜੀ? ਮਾਸ਼ਾਅੱਲਾ ਜੀ ਜੀ, ਖੁਰਮ ਭਾਈ ਦੇ। ਅੱਛਾ, ਖੁਰਮ ਭਾਈ ਨਾਲ ਤੁਸੀਂ ਵੱਡੇ ਜੇ? ਠੀਕ ਹੋ ਗਿਆ ਜੀ। ਅੱਛਾ ਭਾਅ ਜੀ, ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਤੁਹਾਡੇ ਕੋਲ ਇਸ ਟਾਈਮ ਘੋੜਾ ਫੜਿਆ ਹੋਇਆ, ਇਹ ਘੋੜਾ ਇਹਦੀ ਉਮਰ ਕਿੰਨੀ ਹੈਗੀ ਹੈ? ਜੀ ਇਹ ਹੁਣ 5 ਸਾਲ ਦਾ ਹੁੰਦਾ ਪਿਆ। ਅਤੇ ਮਾਸ਼ਾਅੱਲਾ ਨੱਚਦਾ ਬੜਾ ਸੋਹਣਾ, ਦੇਸੀ ਪਿਓਰ। ਅੱਛਾ, ਡਾਂਸ ਵੀ ਕਰਦਾ? ਡਾਂਸ ਬੜਾ ਕਰਦਾ ਜੀ, ਬਿਹਤਰੀਨ ਢੋਲ ਵਜੇ ਤੇ ਮਾਸ਼ਾਅੱਲਾ ਨੱਚਦਾ ਜੀ, ਬੜਾ ਸੋਹਣਾ। ਤੇ ਇਹਦੇ ਜਿਹੜਾ ਹੈਗਾ ਨੇਜ਼ਾਬਾਜ਼ੀ ਵੀ ਕਰਦਾ? ਨੇਜ਼ਾਬਾਜ਼ੀ ਵੀ ਬੜਾ ਸੋਹਣਾ ਮਾਰਦਾ ਤੇ, ਤੇ ਬਿਲਕੁਲ ਸਿੱਧਾ ਭੱਜਦਾ ਤੇ। ਬਿਲਕੁਲ ਸਹੀ ਜੀ। ਤੇ ਇਹਦੀ ਜਿਹੜੀ ਹੈਗੀ ਉਮਰ ਇਸ ਟਾਈਮ ਮੁਕੰਮਲ ਕਿੰਨੀ? ਮੁਕੰਮਲ 4.5 ਸਾਲ ਹੋ ਗਏ। 4.5 ਸਾਲ ਹਾਲੇ, ਯਾਨੀ ਕਿ ਜਵਾਨ ਹੋਣਾ ਹੈ। ਇਹ ਜਵਾਨ ਹੋਣਾ ਹੈ, ਕੋਈ 6 ਮਹੀਨੇ ਤੱਕ ਇਨਸ਼ਾਅੱਲਾ ਬੋਲ ਜਵਾਨ। ਕਾਦੇ ਦਾ ਕਿੰਨਾ ਹੋਵੇਗਾ? ਹੋਵੇਗਾ 7 ਕਿੱਠਾ, 7.5 ਕਿੱਠਾ ਇਹਨਾਂ ਕਾਦ ਹੋਣਾ ਜੀ, 7 ਕਿੱਠੀਆਂ। ਤੇ ਇਹ ਨਸਲ ਕਿਹੜੀ ਹੈਗੀ? ਇਹ ਨਸਲ ਜੀ ਪਿਓਰ ਦੇਸੀ ਹੈ ਜੀ। ਮਾਸ਼ਾਅੱਲਾ ਦੇਸੀ ਹੈ। ਅੱਛਾ, ਇਹ ਘਰ ਦਾ ਬੱਚਾ ਹੈਗਾ ਜੀ? ਇਹ ਵੀ ਕਿੱਧਰੋਂ ਲਿਆ ਤੁਸੀਂ? ਇਹ ਲਿਆ ਸੀ। ਕਿੱਧਰੋਂ ਲਿਆ ਸੀ ਜੀ? ਤੇ ਫਿਰ ਹਾਨੀਪੁਰ ਬੰਗਲੇ ਤੋਂ ਜੀ ਜੀ, ਉਸ ਦੁਆਕ ਲੱਗਿਆ ਸੀ। ਅੱਛਾ, ਅਲੀ ਮੰਡੀ ਦੇ ਚਲੇ ਸੀ ਉਦੋਂ? 2 ਸਾਲ ਦਾ ਸੀ ਉਦੋਂ। 2 ਸਾਲ ਇਹ ਤੁਸੀਂ ਸਾਰਾ ਫਿਰ ਇੱਥੇ ਹੀ ਇਹਨੂੰ ਪਾਲਿਆ? ਹਾਂ ਬਿਲਕੁਲ ਪਾਲਿਆ। ਤੇ ਜਨਾਬ ਇਹ ਦੂਸਰੀ ਇਹ ਘੋੜੀ ਹੈਗੀ, ਇਹ ਵੀ ਮੇਰਾ ਵੀਰ ਤੁਸੀਂ ਦੱਸੋ ਸਾਡੇ ਨਾਜ਼ਰੀਨ ਨੂੰ ਕਿ ਇਹ ਘੋੜੀ ਜਿਹੜੀ ਹੈਗੀ ਹੈ ਤੁਹਾਡੇ ਕੋਲ? ਇਹ ਸਰਕਾਰ ਘੋੜੀ ਇੱਥੇ ਕੁਝ ਲਈ ਸੀ, ਇਹ ਘੋੜੀ ਛੱਡ ਕੇ ਉਹ ਘੋੜੀ ਖੋਲੀ ਚੱਲ ਛੱਡ ਦੇ ਜੀ। ਇਹ ਸਰਕਾਰ ਘੋੜੀ ਲਾਗੀ 3 ਸਾਲ ਦੀ ਹੋ ਗਈ ਹੈ। ਅੱਛਾ, ਬਿਆਨ ਹੈਗੀ ਹੈ ਜੀ। 3 ਸਾਲ ਦੀ ਹੋਣ ਹੋਈ ਜੀ? 3 ਸਾਲ ਦੀ ਹੋਣ ਹੋਈ ਹੈ। ਅਤੇ ਉਹਨਾਂ ਦੇ ਤਾਂ ਬੈਠੇ ਹਾਂ, ਅਤੇ ਮਾਸ਼ਾਅੱਲਾ ਗਰੈਂਡਰ ਦੀ ਧੀ ਹੈ ਇਹਦਾ ਪਿਓ ਜਿਹੜਾ ਹੈਗਾ ਜੀ, ਪਿਓ ਦਾ ਗਰੈਂਡਰ ਹੈ। ਗਰੈਂਡਰ ਜੀ, ਗਰੈਂਡਰ ਠੀਕ ਹੈ। ਉਹਨਾਂ ਦਾ ਨਾਂ ਹੈਗਾ, ਕਾਫੀ ਮਸ਼ਹੂਰ ਘੋੜਾ ਲਾਹੌਰ ਦੇ ਵਿੱਚ। ਤੇ ਮਾਂ ਵੀ ਬੜੀ ਚੰਗੀ ਤੇ ਜੀ। ਇਹਦੀ ਮਾਂ ਕਿਹੜੀ ਹੈਗੀ? ਇਹਦੀ ਮਾਂ ਜਿਹੜੀ ਫਰੀਕਾਲ ਦੀ ਭੈਣ ਸੀ। ਫਰੀਕਾਲ ਦੀ ਧੀ ਸੀ ਮਾਂ। ਫਰੀਕਾਲ ਦੀ ਧੀ ਜੀ, ਉਹ ਵੀ ਚੰਗੀ ਘੋੜੀ ਹੈਗੀ। ਉਹ ਵੀ ਚੰਗੀ ਸੀ। ਤੇ ਵੀ ਮਾਸ਼ਾਅੱਲਾ ਇਹਦਾ ਵੀ ਕੋਈ ਚੁਟਕਾ ਵਗੈਰਾ ਕੋਈ ਦੇਖਿਆ ਜੀ ਤੁਸੀਂ? ਇੱਕ ਦੋ ਵਾਰੀ ਮਾਸ਼ਾਅੱਲਾ ਭਜਾਈ ਹੈ, ਚੰਗੀ ਭਜੀ ਹੈ। ਅੱਛਾ, ਤੇ ਇਨਸ਼ਾਅੱਲਾ ਅੱਗੋਂ ਇਨਸ਼ਾਅੱਲਾ ਕੰਮ ਵੀ ਸਾਨੂੰ ਸਾਡੇ ਨਾਜ਼ਰੀਨ ਨੂੰ ਹੁਣ ਵੀ ਇਹਦਾ ਕੋਈ ਥੋੜ੍ਹਾ ਬਹੁਤ 2-4 ਪੈਰ ਤੁਸੀਂ ਦਿਖਾਓਗੇ? ਇਨਸ਼ਾਅੱਲਾ ਦਿਖਾਉਂਦੇ ਹਾਂ ਸਰਕਾਰ ਦਰੋ। ਤੇ ਜਨਾਬ ਇਹ ਮਾਸ਼ਾਅੱਲਾ ਤੁਸੀਂ ਬਹੁਤ ਹੋਰ ਵੀ ਮਜ਼ੀਦ ਜਿਹੜਾ ਹੈਗਾ ਸਾਡੇ ਕੋਲ 4-5 ਘੋੜੀਆਂ ਦੇ ਉਹ ਦੁਆਏ ਛੱਡੀਆਂ ਨੇ। ਅੱਛਾ, ਯਾਰ ਦੋਸਤ ਨੇ ਇੱਕ ਇੱਥੇ ਨਾਲ ਇੱਕ ਹੁੰਦੀ ਪਿੰਡ ਵਿੱਚ ਜੀ, ਇੱਕ ਨਾਲ 50 ਹੁੰਦੀ ਤੇ ਇਹ ਯਾਰ ਦੋਸਤ ਨੇ ਜਿਹਨਾਂ ਕੋਲ ਜਿਹਨਾਂ ਦੇ ਕੋਲ ਤੁਸੀਂ ਛੱਡੀਆਂ ਜੀ ਜੀ। ਚਲੋ ਜੀ, ਅੱਲਾ ਪਾਕ ਤੁਹਾਨੂੰ ਅਫਰ ਤੁਸੀਂ ਜਿੱਥੇ ਆਇਆ ਤੁਹਾਨੂੰ ਖਾਣ ਦੇ ਸਾਰੀਆਂ ਲੈ ਕੇ ਆਇਆ ਜ਼ਰੂਰ ਜੀ। ਤੇ ਲਓ ਜੀ ਨਾਜ਼ਰੀਨ, ਇਹ ਸਾਡੇ ਭਾਈ ਹੈਗੇ ਸੀ, ਕਿਉਂਕਿ ਖੁਰਮ ਦੇ ਭਾਈ ਨੇ ਤੇ ਸਾਡੇ ਵੀ ਭਾਈ ਨੇ, ਸਾਡੇ ਵਾਸਤੇ ਕਾਬਲੇ ਜਿਹੜਾ ਹੈਗਾ ਉਹ ਕਾਬਲੇ ਭਰੋਸਾ ਨੇ, ਔਰ ਅੱਲਾ ਪਾਕ ਇਹਨਾਂ ਨੂੰ ਇੱਜ਼ਤ ਦੇਵੇ ਔਰ ਇਸੇ ਤਰ੍ਹਾਂ ਜਿਹੜਾ ਸ਼ੌਕ ਹੈ ਉਹ ਇਸ ਤਰ੍ਹਾਂ ਜਾਰੀ ਰੱਖੇ। ਤੇ ਲਓ ਜਨਾਬ ਸਾਨੂੰ ਜ਼ਰਾ ਸਾਡੇ ਨਾਜ਼ਰੀਨ ਨੂੰ ਦਿਖਾਓ ਇਹਦਾ ਸ਼ੌਕ ਜਿਹੜਾ ਹੈਗਾ, ਇਹਦੇ 2 ਪੈਰ ਵਿਖਾਓ, ਕਿਉਂਕਿ ਲੋਕਾਂ ਕੋਲ ਆਪਣੇ ਆਪਣੇ ਘੋੜੇ ਹੈਗੇ ਨੇ। ਮਾਸ਼ਾਅੱਲਾ ਤੁਹਾਡੇ ਕੋਲ ਵੀ ਅੱਛੇ ਨਗੀਨੇ ਨੇ, ਅੱਲਾ ਇਹਨਾਂ ਦੇ ਸਾਹ ਲੰਮੇ ਕਰੇ ਅਤੇ ਇਹ ਤੁਹਾਡਾ ਸ਼ੌਕ ਜਿਹੜਾ ਨਾ ਇਸੇ ਤਰ੍ਹਾਂ ਹੀ ਅੱਗੇ ਚੱਲਦਾ ਰਹੇ। ਲਓ ਜੀ, ਮਾਸ਼ਾਅੱਲਾ ਘੋੜੇ ਦੇ ਉੱਤੇ ਮੁੰਡਾ ਬਹਿ ਗਿਆ ਜੇ, ਅਤੇ ਦੂਸਰਾ ਵੀ ਬਹਿ ਗਿਆ ਜੇ, ਅਤੇ ਇਹ ਮੁੰਡਾ ਵੀ ਜਿਹੜਾ ਹੈਗਾ ਆਪਣਾ ਪੂਰਾ ਰਾਈਡਰ ਹੈਗਾ। ਅਤੇ ਮਾਸ਼ਾਅੱਲਾ ਜੀ ਜੀ, ਕੀ ਨਾਮ ਕੀ ਹੈ? ਇੱਧਰ ਆ ਜਾ, ਇੱਧਰ 1 ਮਿੰਟ ਖਲੋ ਜਾ। ਓ ਹੋ ਹੋ, ਫੜ ਲੈ ਫੜ ਲੈ, ਚੋਰ ਫੜ ਲੈ ਚੋਰ, ਛੱਡ ਦੇ ਛੱਡ ਦੇ, ਹੋਰ ਇਹਨਾਂ ਦੀ ਤਸਵੀਰ ਲਿਆਓ। ਕੀ ਨਾਂ ਕੀ ਹੈ? ਕਿਆ ਨਾਂ? ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਕਿਆ ਨਾਮ ਹੈ? ਗਿਰਾ ਦੀ ਹੈ ਕੁਛ? ਗਿਰਾ ਦੀ ਕੋਈ ਬਾਤ ਨਹੀਂ, ਕੁਛ ਨਹੀਂ। ਚਲੋ ਜੀ, ਥੋੜ੍ਹਾ ਜਿਹਾ ਨਖਰੇ ਨਾਲ। ਲਓ ਜੀ, ਮਾਸ਼ਾਅੱਲਾ ਤੁਸੀਂ ਦੇਖੋ, ਬਹੁਤ ਆਲਾ ਚੀਜ਼ਾਂ ਹੈਗੀਆਂ ਜੇ, ਬਹੁਤ ਪਿਆਰੀਆਂ ਚੀਜ਼ਾਂ ਜੇ। ਅਤੇ ਮਾਸ਼ਾਅੱਲਾ ਤੁਹਾਨੂੰ ਅੱਜ ਅਸੀਂ ਸ਼ੌਕ ਕਰਵਾ ਰਹੇ ਹਾਂ ਜਨਾਬ। ਸਾਡੇ ਦੋਸਤ ਕਹਿੰਦੇ ਨੇ ਕਿ ਜੀ ਸਾਨੂੰ ਅੱਛੇ ਜਾਨਵਰ ਦਿਖਾਓ,
ਲਓ ਜੀ ਅੱਛੇ ਤੁਹਾਨੂੰ ਜਾਨਵਰ ਮਾਸ਼ਾਅੱਲਾ ਤੁਹਾਨੂੰ ਦਿਖਾ ਰਿਹਾ। ਮੌਸਮ ਵੀ ਬਹੁਤ ਅੱਛਾ ਹੈਗਾ ਜੀ, ਬਾਰਿਸ਼ ਦਾ ਮੌਸਮ ਬਣਿਆ ਹੋਇਆ, ਲੇਕਿਨ ਬਾਰਿਸ਼ ਤੋਂ ਪਹਿਲਾਂ ਹੀ ਜਿਹੜਾ ਤੁਹਾਨੂੰ ਇਨਸ਼ਾਅੱਲਾ ਤਾਲਾ ਇਹਦਾ ਸ਼ੌਕ ਅਸੀਂ ਵਿਖਾ ਦੇਣਾ। ਲਓ ਜੀ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਮੌਸਮ ਹੋ ਗਿਆ, ਕਿਆ ਬਾਤ ਹੈ। ਲਓ ਜੀ ਖੁਰਮ ਦੇ ਭਾਈ ਜਿਹੜੇ ਹੈਗੇ ਨੇ ਸਵਾਰੀ ਕਰ ਰਹੇ ਨੇ। ਮਾਸ਼ਾਅੱਲਾ ਦੋਵੇਂ ਜਿਹੜੇ ਹੈਗੇ ਨੇ ਜਾਨਵਰ ਰਹੇ ਨੇ, ਔਰ ਇਹਨਾਂ ਦੀ ਤੁਹਾਨੂੰ ਜ਼ਰਾ ਟਰਾਈ ਵਿਖਾਉਣੇ ਆ, ਔਰ ਇਹ ਪਰੋਂ ਦੀ ਲਿਜਾ ਕੇ ਉਹਨਾਂ ਨੂੰ ਛੱਡਣਗੇ ਸਾਡੇ ਵੱਲ ਜਿੱਧਰ ਅਸੀਂ ਖੜ੍ਹੇ ਹੋਏ ਹਾਂ, ਔਰ ਸਾਡੇ ਕੋਲੋਂ ਹੀ ਇਨਸ਼ਾਅੱਲਾ ਤਾਲਾ ਇਹ ਦੋਵੇਂ ਜਿਹੜੇ ਜਾਨਵਰ ਨੇ ਉਹ ਲੰਘਣਗੇ। ਅਤੇ ਤੁਸੀਂ ਮਾਸ਼ਾਅੱਲਾ ਇਹਨਾਂ ਦਾ ਵੇਖ ਲਿਆ ਜੇ, ਇਹਨਾਂ ਦਾ ਚੱਲਣ ਦਾ ਅੰਦਾਜ਼, ਇਹਨਾਂ ਦੇ ਭੱਜਣ ਦਾ ਅੰਦਾਜ਼, ਮਾਸ਼ਾਅੱਲਾ। ਖੁਰਮ ਭਾਈ ਤੁਸੀਂ ਵੀ ਵੇਖਦੇ ਪਏ ਹੋਵੋਗੇ ਵੀਡੀਓ, ਅਤੇ ਮਾਸ਼ਾਅੱਲਾ ਘੋੜੀਆਂ ਜਿਹੜਾ ਘੋੜੀ ਅਤੇ ਘੋੜਾ ਚਲਾ ਗਿਆ, ਅਤੇ ਹੁਣ ਉਹਨਾਂ ਨੇ ਉੱਥੋਂ ਘੋੜੀ ਅਤੇ ਘੋੜਾ ਛੱਡ ਦੇਣਾ। ਅਤੇ ਜਨਾਬ ਇਹ ਵੇਖੋ ਘੋੜੀ ਅਤੇ ਘੋੜੇ ਹੁਣ ਜਿਹੜੇ ਨਾ ਦਾਵੀ ਦੇ ਉੱਤੇ ਪਹੁੰਚ ਗਏ ਨੇ, ਔਰ ਘੋੜੀ ਅਤੇ ਘੋੜਾ ਦੋਵੇਂ ਛੱਡ ਦਿੱਤੇ ਨੇ। ਔਰ ਮਾਸ਼ਾਅੱਲਾ ਜਿਹੜਾ ਹੈਗਾ ਨਾ ਇਸ ਟਾਈਮ ਜਿਹੜਾ ਮੈਨੂੰ ਘੋੜਾ ਜਿਹੜਾ ਉਹ ਘੋੜੀ ਨਾਲੋਂ ਅੱਗੇ ਲੱਗਦਾ ਪਿਆ। ਅਤੇ ਕਿਉਂ ਜੀ ਮਾਸ਼ਾਅੱਲਾ ਦੇਖਦੇ ਪਏ ਜੀ ਤੁਸੀਂ ਵੀ, ਕੈਸੀ ਪੋਜੀਸ਼ਨ ਲੱਗਦਾ ਨਹੀਂ ਪਿਆ ਕਿ ਜਿਵੇਂ ਘੋੜਾ ਘੋੜੀ ਨਾਲੋਂ ਅੱਗੇ ਆਉਂਦਾ ਪਿਆ। ਅਤੇ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਅੰਦਾਜ਼ ਹੈਗਾ ਘੋੜੇ ਦਾ ਵੀ ਜਿਹੜਾ ਹੈਗਾ ਖੂਬਸੂਰਤ ਅੰਦਾਜ਼ ਹੈ ਜਨਾਬ, ਕਿਆ ਬਾਤ ਹੈ। ਲਓ ਜੀ ਬਹੁਤ ਬਹੁਤ ਉਮਦਾ ਬਹੁਤ ਪਿਆਰਾ ਅੰਦਾਜ਼ ਜੀ ਘੋੜੀ ਦਾ ਵੀ। ਅਤੇ ਪਹਿਲੇ ਘੋੜਾ ਜਿਹੜਾ ਹੈਗਾ ਸੀ ਉਹ ਅੱਗੇ ਸੀ, ਲੇਕਿਨ ਮਾਸ਼ਾਅੱਲਾ ਤੁਹਾਨੂੰ ਪਤਾ ਫਿਰ ਬਲੱਡ ਦਾ ਫਿਰ ਤਾਂ ਇਹਦੇ ਵਿੱਚ ਬਹੁਤ ਤਲਕ ਹੈ। ਅਤੇ ਫਿਰ ਘੋੜੀ ਨੇ ਜਿਹੜਾ ਹੈਗਾ ਨਾਲ ਹੀ ਘੋੜੇ ਨੂੰ ਜਿਹੜਾ ਨਾ ਅੱਧੇ ਰਾਹ ਦੇ ਵਿੱਚ ਨੱਪ ਲਿਆ। ਅਤੇ ਲਓ ਜਨਾਬ ਇਹ ਜਿਹੜਾ ਹੈਗਾ ਸੀ ਇਹ ਤੁਹਾਨੂੰ ਘੋੜੀ ਦਾ ਅਤੇ ਘੋੜੇ ਦਾ ਛੁਟਕਾ ਵਿਖਾਇਆ ਜਨਾਬ, ਦੋ ਪੈਰ ਵਿਖਾਏ ਨੇ। ਅਤੇ ਚਲੋ ਹੁਣ ਜ਼ਰਾ ਚੱਲਦੇ ਹਾਂ ਘੋੜੀ ਅਤੇ ਘੋੜੇ ਦੇ ਕੋਲ। ਲਓ ਜੀ ਮਾਸ਼ਾਅੱਲਾ ਘੋੜੀ ਦਾ ਤੁਸੀਂ ਦੇਖਿਆ, ਘੋੜੇ ਦਾ ਵੀ ਦੇਖਿਆ, ਟੋਰਾ ਸ਼ੋਰਾ ਤੁਸੀਂ ਦੇਖਿਆ। ਅਤੇ ਹਾਂ ਲਓ ਜੀ ਮਾਸ਼ਾਅੱਲਾ ਇੱਧਰ ਤੁਸੀਂ ਮੇਰੇ ਭਰਾਵੋ ਦੁਆਰਾ ਤੁਸੀਂ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਇਹ ਘੋੜਾ ਜਿਹੜਾ ਹੈਗਾ ਉਹ ਕੈਸਾ ਲੱਗਿਆ, ਅਤੇ ਟੀਕਾਕਾਰ ਵੀ ਕੈਸਾ ਲੱਗਿਆ। ਕਮੈਂਟ ਦੇ ਵਿੱਚ ਜ਼ਰੂਰ ਸਾਨੂੰ ਦੱਸਿਆ ਜੇ ਕਿ ਖੁਰਮ ਦੇ ਜਿਹੜੇ ਜਾਨਵਰ ਨੇ ਉਹ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਅਤੇ ਜਨਾਬ ਉਹਦੇ ਨਾਲ ਜਿਹੜੀ ਫਿਰ ਇਹ ਘੋੜੀ ਹੈਗੀ ਸੀ, ਇਹ ਤਾਂ ਫਿਰ ਘੋੜੀ ਵਲੈਤੀ ਘੋੜੀ ਹੈ, ਅਤੇ ਇਹ ਜਿਹੜੀ ਹੈਗੀ ਇਹ ਤੁਹਾਨੂੰ ਕੈਸੀ ਲੱਗੀ, ਇਹਦੀ ਭਾਜ ਤੁਹਾਨੂੰ ਕੈਸੀ ਲੱਗੀ, ਔਰ ਖਾਸ ਤੌਰ 'ਤੇ ਸਾਡਾ ਜਿਹੜਾ ਇਹ ਰਾਈਡਰ ਹੈਗਾ ਇਹ ਤੁਹਾਨੂੰ ਕੈਸਾ ਲੱਗਿਆ। ਜਨਾਬ ਰਾਈਡਰ ਸਾਹਿਬ ਤੁਸੀਂ ਵੀ ਆਪਣਾ ਨਾਂ ਜ਼ਰਾ ਦੱਸੋ, ਅਤੇ ਅਗਰ ਦੱਸੋ ਜੀ ਤੁਹਾਨੂੰ ਜੀ। ਇਨਸ਼ਾਅੱਲਾ ਜਨਾਬ ਇੱਥੇ ਬਾਹਰ ਪੰਜਾਬ ਵਿੱਚ ਜਿੱਥੇ ਖੁੱਲ੍ਹੇ ਮੇਲੇ ਹੁੰਦੇ ਨੇ, ਮੇਲਿਆਂ ਵਿੱਚ ਜਾਂਦੇ ਹਾਂ, ਫਿਰ ਸੂਫੀ ਅਜ਼ਮਤ ਸਾਹਿਬ ਰੀ ਮੇਰੇ ਉਸਤਾਦ ਨੇ ਉਹਨਾਂ ਕੋਲ ਰਾਈਡਿੰਗ ਸਿੱਖੀ ਹੈ, ਅਤੇ ਜਿਹੜਾ ਬੰਦਾ ਤਾਵਨ ਕਰੇ ਇਨਸ਼ਾਅੱਲਾ ਜਾਣ ਦੇ ਪੇ ਲੋਸ ਜਾਣ ਦੇ ਨੰਬਰ ਜੀ ਜੀ ਨੰਬਰ ਜਨਾਬ 0346612 ਜੀ। ਇਨਸ਼ਾਅੱਲਾ ਇਨਸ਼ਾਅੱਲਾ ਬੋਲੇ ਕਿ ਟਰੈਕ 'ਤੇ ਸਭ ਤੋਂ ਜ਼ਿਆਦਾ ਰੇਸਾਂ ਮੈਂ ਦੌੜਾਈਆਂ ਨੇ। ਸੱਜਣ ਨੇ ਕਮੈਂਟ ਕਰਕੇ ਦੱਸਿਆ ਜੇ
ਕਿ ਤੁਹਾਨੂੰ ਸ਼ਬਾਜ਼ ਜਿਹੜਾ ਹੈਗਾ ਇਹਦਾ ਖੁਰਮ ਭਾਈ ਦੇ ਜਾਨਵਰ ਜਿਹੜੇ ਨੇ ਕੈਸੇ ਲੱਗੇ? ਖੁਰਮ ਭਾਈ ਦਾ ਜਿਹੜਾ ਹੈਗਾ ਫਾਰਮ ਜਿਹੜਾ ਹੈਗਾ ਜਿਹੜਾ ਬਣਾ ਰਹੇ ਨੇ, ਇਨਸ਼ਾਅੱਲਾ ਆਹਿਸਤਾ ਆਹਿਸਤਾ ਡਿਵੈਲਪਮੈਂਟ ਹੋ ਜਾਏਗਾ ਔਰ ਅੱਛੀ ਪੋਜੀਸ਼ਨ ਦੇ ਵਿੱਚ ਆ ਜਾਏਗਾ ਇਨਸ਼ਾਅੱਲਾ। ਫਿਰ ਤੁਹਾਨੂੰ ਵਿਜ਼ਿਟ ਕਰਵਾਵਾਂਗੇ ਔਰ ਹੋਰ ਵੀ ਜਾਨਵਰ ਇਹਨਾਂ ਦੇ ਜਦੋਂ ਪੂਰੇ ਹੋ ਜਾਣਗੇ ਫਿਰ ਵੀ ਅਸੀਂ ਤੁਹਾਨੂੰ ਇਹਨਾਂ ਦਾ ਵਿਜ਼ਿਟ ਕਰਵਾਉਂਦੇ ਰਹਾਂਗੇ ਜਨਾਬ। ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕੀਜੀਏਗਾ ਅਤੇ ਇਨਸ਼ਾਅੱਲਾ ਇਸ ਤਰ੍ਹਾਂ ਦੀ ਵੀਡੀਓ ਦੇ ਵਿੱਚ ਤੋਂ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਇਜਾਜ਼ਤ ਚਾਹੁੰਦਾ ਜੀ, ਫੀ ਮਾਨੁੱਲਾ।